पावक आपे आपे पवना जारे खसम तारा के कवना आपे पावक आपे पवना जारे खसम तारा के कवना खसम तारेगा चित रहे आसमा राम नाम राम नाम राम नाम चित रहे आसमा खसम तालेगा राख होएगा खसम तालेगा राख होएगा खसम तालेगा राख होएगा खसम तालेगा होएगा खसम तालेगा सारंग पां सारंग पां सारंग पां कहो कबीर अखर दोए पाख कहे अखर दोए पा कहो कभी अखर दोए पा होए का खसम ताल
कहो कबीर अखर दोए पाक होए गाथा सम ताले तारा होए गाथा सम ताले गारा होए गाथा सम ताले गारा होए गाथा सम ताले गारा होए गाथा सम ताले भावे तू समुंदर दे विच है तेनू बेड़ा डुबण नहीं देगा। बेड़े दा सहारा लिया है, बेड़ा डुबण ना ही पाओ। बेड़े दे डुबण दा डर नहीं, डुब सकदा है। दुनिया का बेड़ा दुनियावी डुब सकता है, संतां महापुरखां दे नाम वाला बेड़ा परमेश्वर दे नाम का बेड़ा नहीं डुब सकता। जिंदे संत मलाह होण वो नहीं डुब सकता। दुनिया का बेड़ा तारदा है पर डुब भी सकता है। परमात्मा का नाम दा बेड़ा डुबण ना ही पाओ। बेड़े दे डुबण दा कोई डर नहीं। लखां लखां उथे लहरां पावे आउण, समुंदर च लहर आ जे जहाजां नूं, समुंदरी जहाजां नूं रोड़ के ले जा सकदी है। इत्थे लखां आ जाण इह नहीं डुब सकदा। बेड़ा डुबना है शब्द अपड़ो जी। जे तू तारू पाण चतड़न कल जदू तरना है तरना लिया तो जा सिख। जेड़े आप डुबे चहो बेद में, बेद तार दे आ दुनिया नू। बेदा दी बाणी तार दिए पर पंडित बेदा च डुब गए। बेदा च अखर नहीं जानिया, आप डुबे चहो बेद में चेले दिए बहाए। चेलिया ने भी मत नहीं दिती, आप भी नहीं तरे ते चेले कितों तरनगे। जे तू तरना चाहना है ना किसे तरन वाले दे कोल जा। तरन वाले तो जा सिख किवें तरीदा। तू तो डुबण वालिया के पिछे लगा है। तरन की जाच कितों सीखेगा, फिर तो तू डुबण की जाच ही सीखेगा। ताहू खरे सुजाना बनाए नी कपरी। ये बड़ा भयानक है, इन्हें बड़िया सियाणिया सियाणिया तबाह करता है।
ਝੜ ਚੱਖੜ ਉਹਾੜ ਲਹਿਰੀ ਵਹਿਣ ਲਖੇਸਰੀ। ਕਹਿੰਦੇ ਭਾਵੇਂ ਲੱਖਾਂ ਹੋਣ ਤੇਰੇ ਕੋਲ ਨਾਮ ਦਾ ਬੇੜਾ ਹੈ ਸੰਤ ਮਲਾਣੇ ਜਿਹੜੇ ਨਾਮ ਜਪਦੇ ਆ ਜਿਹਨਾਂ ਦਾ ਵਿਸਰੇ ਨਾਮ ਸੇਕ ਨੇਹਾ। ਕਹਿੰਦੇ ਜੇ ਤੇਰੇ ਕੋਲ ਮਹਾਂਪੁਰਸ਼ੇ ਭਾਵੇਂ ਕਿੰਨਾ ਤੂਫਾਨ ਆ ਜਾਵੇ ਕਿੰਨੀਆਂ ਸੁਨਾਮੀ ਲਹਿਰਾਂ ਆ ਜਾਣ ਕਿੰਨੇ ਝੱਖੜ ਆ ਜਾਣ ਸਤਿਗੁਰ ਸਿਓ ਅਲਾਏ ਸਤਿਗੁਰ ਸਿਓ ਅਲਾਏ ਬੇੜੇ ਡੁੱਬਣ ਨਾ ਹੈ ਭਾਉ। ਗੁਰੂ ਨੂੰ ਯਾਦ ਕਰ ਬੇੜਾ ਡੁੱਬ ਸਕਦਾ ਤੇਰਾ ਕਿਤੇ ਤਾਰਦਾ ਏ। ਜਦੋਂ ਗੁਰੂ ਨਾਨਕ ਵੇਈ ਚ ਚੁੱਬੀ ਮਾਰੀ ਤੇ ਲੋਕਾਂ ਨੇ ਨਗਰ ਵਾਲਿਆਂ ਨੇ ਰੋਲਾ ਪਾਤਾ ਨਾਨਕੀ ਤੇਰਾ ਵੀਰ ਡੁੱਬ ਗਿਆ ਵੀਰ ਡੁੱਬ ਗਿਆ ਤੇਰਾ ਵੀਰ ਡੁੱਬ ਗਿਆ ਨਦੀ ਚ। ਤੇ ਨਾਨਕੀ ਕੀ ਕਹਿੰਦੀ ਏ ਤਾਰਦਾ ਏ ਮੇਰਾ ਵੀਰ ਡੁੱਬਿਆ ਨੂੰ ਤਾਰਦਾ ਏ ਮੇਰਾ ਵੀਰ ਡੁੱਬਿਆ ਨੂੰ ਤਾਰਦਾ ਡੁੱਬਣ ਕਿੰਨੇ ਮਰਜ਼ੀ ਪਰ ਨਹੀਂ ਬਾਬਾ ਆਨੰਦ ਸਿੰਘ ਜੀ ਜੁੜੇ ਰਹੇ। ਕੀਰਤਨ ਵਾਲੇ ਵੀ ਜ਼ੋਰ ਨਾਲ ਸੰਗਤ ਵੀ ਬਾਬਾ ਜੀ ਨਹੀਂ ਹਿੱਲੇ ਮੀਂਹ ਚ ਕੀਰਤਨੀਏ ਵੀ ਨਹੀਂ ਹਿੱਲੇ। ਆ ਤੁਹਾਨੂੰ ਪਤਾ ਏ ਪਾਣੀ ਦਾ ਵੈਰ ਏ ਇਹਨਾਂ ਨਾਲ ਪਾਣੀ ਦਾ ਵੈਰ ਏ। ਪੱਖੇ ਖੁੱਲਣੇ ਸ਼ੁਰੂ ਹੋ ਗਏ ਧਾਮੇ ਪੁੜੇ ਬਾਜ ਦੇ ਨੂੰ ਹਟ ਗਏ ਉਹ ਫਿਰ ਵੀ ਠੱਪ ਠੱਪ ਲਾਈ ਹੋਈ ਏ ਵਾਜੇ ਦੀ ਆਵਾਜ਼ ਨਿਕਲੇ ਨਾ ਨਿਕਲੇ ਕੀਰਤਨ ਦੀਆਂ ਗੂੰਜਾਂ ਪੈ ਰਹੀਆਂ ਨੇ। ਰਸ ਪੂਰਾ ਵਰਸਿਆ ਸੰਗਤ ਵੀ ਜੁੜੀ ਰਹੀ। 10,000 ਦੇ ਵਿੱਚੋਂ ਆਵਾਜ਼ ਨਹੀਂ ਆਈ ਕਿ ਇੱਕ ਬੰਦਾ ਹੈ ਕਿ 10,000। ਅੰਮ੍ਰਿਤ ਅੰਮ੍ਰਿਤ ਵਰਸ ਰਿਹਾ ਗੁਰੂ ਨਾਨਕ ਦੇ ਦਰਬਾਰ। ਮੀਂਹ ਨਹੀਂ ਕਿਸੇ ਨੂੰ ਮੀਂਹ ਲੱਗਿਆ ਇੱਧਰ ਸੰਗਤ ਸਾਰੀ ਪ੍ਰਬੰਧਕ ਡਰਨ ਕਿ ਪਹਾੜ ਦਾ ਪਾਣੀ ਵੀ ਨਾਲੇ ਚ ਆਸਣ ਨਾਲੇ ਵਿੱਚ ਇੱਧਰ ਪਹਾੜ ਦਾ ਪਾਣੀ ਵੀ ਇਸੇ ਨਾਲੇ ਚ ਆਏਗਾ ਤੇ ਰੋੜ ਕੇ ਲੈ ਜਾਏਗਾ। ਪਿੰਡਾਂ ਵਾਲੇ ਤਾਂ ਕੁਝ ਨਾ ਕੁਝ ਕਰ ਲੈਂਦੇ ਆ ਸ਼ਹਿਰੀਏ ਕੀ ਕਰਨਗੇ। ਡਰੇ ਸਾਧ ਸੰਗਤ ਜੀ ਪਾਣੀ ਵੀ ਦੁਆਰ ਬਣ ਕੇ ਖੜ ਗਿਆ ਦੁਆਰ ਅੱਗੇ ਨਹੀਂ ਆਇਆ ਬਾਬਾ ਆਨੰਦ ਸਿੰਘ ਦੇ ਪਾਣੀ ਦੀ ਦੁਆਰ ਖੜੀ ਹੋਈ ਪਾਣੀ ਦੀ ਪਤਾ ਨਹੀਂ ਕੌਣ ਪਾਣੀ ਨੂੰ ਥੰਮੀ ਬੈਠਾ ਜਿਹੜਾ ਉਸ ਨਾਲੇ ਵਿੱਚ ਪਾਣੀ ਮੀਂਹ ਦਾ ਇੱਕਦਮ ਬਰਸਾਤ ਤੇ ਨਾਲੇ ਬਰਸਾਤੀ ਚੱਲ ਪੈਂਦੇ ਆ ਨਾਲੇ ਚ ਹੀ ਆਸਣ ਬਾਬਾ ਜੀ ਨੇ ਲਾਇਆ ਗੁਰੂ ਸਾਹਿਬ ਦਾ। ਦਰਗਾਹੀ ਬਚਨ ਮਹਾਂਪੁਰਖਾਂ ਦੇ ਹੋਏ ਅੰਮ੍ਰਿਤ ਦੀ ਵਰਖਾ ਸਾਚੇ ਨਾਮ ਕੀ ਅੰਮ੍ਰਿਤ ਵਰਖਾ ਚਿਮ ਚਿਮ ਵਰਸੇ ਅੰਮ੍ਰਿਤ ਤਾਰਾ ਚਿਮ ਚਿਮ ਵਰਸਣ ਲੱਗਾ
ਮੀ ਨਹੀਂ ਸਮਝਿਆ ਕਿਸੇ ਨੇ ਪੜ੍ਹ ਗੁਰੂ ਨਾਨਕ।